ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਸਵੇਰ ਦੇ ਵੱਜੇ ਨੇ 6:06 AM ਅਤੇ ਟੈਂਪਰੇਚਰ ਹੋਇਆ ਹੈ 3 ਡਿਗਰੀ 3 ਡਿਗਰੀ, ਠੀਕ ਹੈ। ਠੰਡ ਬਹੁਤ ਹੋਈ ਹੋਈ ਆ। ਅਸੀਂ ਹੁਣ ਪੈਟਰੋਲ ਪੰਪ 'ਤੇ ਖੜ੍ਹੇ ਹਾਂ, ਗੱਡੀਆਂ ਸਾਡੀਆਂ, ਮੇਰੇ ਬ੍ਰਦਰ ਇਨ ਲਾਅ ਅਤੇ ਅਸੀਂ ਟ੍ਰਿਪ 'ਤੇ ਜਾ ਰਹੇ ਹਾਂ, ਰੋਡ ਟ੍ਰਿਪ 1 ਹਫ਼ਤੇ ਲਈ, ਠੀਕ ਹੈ। ਰੋਡ ਟ੍ਰਿਪ ਜਾ ਰਹੇ ਹਾਂ ਅਤੇ ਉਹ ਟ੍ਰਿਪ ਹੈਗਾ ਹੈ, ਸਭ ਤੋਂ ਪਹਿਲਾ ਟ੍ਰਿਪ ਹੈਗਾ ਜੀ, ਜੋ ਸਾਡੀ ਸਟੇਅ ਹੈ ਉਹ ਹੈਗੀ ਹੈ ਪੈਰਿਸ ਦੀ। ਪੈਰਿਸ ਤੋਂ ਬਾਅਦ ਅਸੀਂ ਕਿਤੇ ਹੋਰ ਕੰਟਰੀ ਜਾਣਾ, ਪਰ ਉਹ ਨੈਕਸਟ ਵੀਡੀਓ 'ਚ ਦੱਸਾਂਗੇ, ਠੀਕ ਹੈ। ਅਜੇ ਹੋਰ ਵੀਡੀਓ ਆਉਣਗੀਆਂ ਅਤੇ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣਾ ਹੈ ਵੀ ਜਿਹੜੀ ਪਿਛਲੀ ਵਾਰ ਤੁਸੀਂ ਬੈਲਜੀਅਮ ਟ੍ਰਿਪ ਦੇਖਿਆ ਉਹ ਹੈਗਾ ਹੈ ਫੈਰੀ, ਆਪਾਂ ਸ਼ਿਪ 'ਚ ਗਏ ਸੀ, ਪਰ ਜਿਹੜਾ ਹੁਣ ਆਪਾਂ ਨੇ ਗੱਡੀ ਲੈ ਕੇ ਜਾਣੀ ਹੈ ਉਹ ਗੱਡੀ ਲੈ ਕੇ ਜਾਣੀ ਹੈ ਅੰਡਰਗਰਾਊਂਡ, ਸਮੁੰਦਰ ਦੇ ਵਿੱਚੋਂ ਇੱਧਰੋਂ ਆਪਣੇ UK ਤੋਂ ਫਰਾਂਸ ਅੰਡਰਗਰਾਊਂਡ ਟ੍ਰੇਨ ਦੇ ਵਿੱਚ ਜਾਵਾਂਗੇ, ਗੱਡੀ ਚੜਾਵਾਂਗੇ, ਠੀਕ ਹੈ। ਫਿਰ ਉਸ ਤੋਂ ਬਾਅਦ ਨਿਕਲਾਂਗੇ ਆਪਾਂ ਫਰਾਂਸ ਦੇ ਦੂਜੀ ਸਾਈਡ 'ਤੇ, ਅਤੇ ਬੜੇ ਐਕਸਾਈਟਡ ਹੈ, ਦੇਖੋ ਕਿਵੇਂ ਦਾ ਮਾਹੌਲ ਬਣਦਾ ਹੈ। ਬਾ ਹੁਣ ਆਪਾਂ ਨੇ ਜਾਣਾ ਇੱਥੋਂ, ਅੱਧੇ ਘੰਟੇ ਰਸਤਾ ਰਹਿ ਗਿਆ, ਸੋਚਿਆ ਥੋੜ੍ਹਾ ਪਹਿਲਾਂ ਤੇਲ ਤੂਲ ਪਵਾ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦਾ ਮੈਂ ਕਿਵੇਂ ਦਾ ਮਾਹੌਲ ਹੈ ਸਾਰਾ। ਚਲੋ ਜੀ ਫਿਰ ਚੱਲੀਏ, ਆ ਜਾਓ। ਲਓ ਜੀ, ਅਸੀਂ ਚੈੱਕ ਇਨ ਕਰ ਗਏ ਹਾਂ, ਸਾਨੂੰ ਇੱਕ ਟੈਗ ਜਿਹਾ ਮਿਲ ਗਿਆ ਗੱਡੀ 'ਤੇ ਲਾਉਣ ਲਈ। ਅਜੇ ਜਿਹੜੀ ਆਪਣੀ ਟ੍ਰੇਨ ਦੀ ਜਿਹੜੀ ਟਾਈਮਿੰਗ ਹੈ ਉਹ ਹੈਗੀ ਹੈ 9:20 ਦੀ, ਅਤੇ ਸਾਨੂੰ ਪਹਿਲਾਂ ਵੀ ਮਿਲ ਰਹੀ ਸੀ ਪਰ ਆਪਾਂ ਨੇ 9:20 ਹੀ ਰੱਖੀ ਹੈ, ਅਤੇ ਸਾਡੇ ਕੋਲ 1 ਘੰਟਾ 1.5 ਘੰਟਾ ਹੈਗਾ, ਸੋਚਿਆ ਥੋੜ੍ਹਾ ਜਿਹਾ ਇੱਥੇ ਸਟੋਪ ਕਰੀਏ ਅਤੇ ਸਰਵਿਸ 'ਤੇ ਚਾਹ ਪਾਣੀ ਪੀਏ। ਇਹ ਆਪਣੇ ਹੈਗੇ ਆ ਜੀ ਬ੍ਰਦਰ ਇਨ ਲਾਅ, ਸਤਿ ਸ਼੍ਰੀ ਅਕਾਲ ਜੀ। ਇਹ ਹੈਗੇ ਆ GP ਇੱਥੇ ਡਾਕਟਰ UK ਦੇ ਵਿੱਚ, ਅਤੇ ਅਸੀਂ ਦੋਨੇ ਇਕੱਠੇ, ਸਾਡੇ ਕੋਲ ਸੇਮ ਗੱਡੀਆਂ ਹੈ, ਸੇਮ ਅਸੀਂ ਹੁਣ ਇਕੱਠੇ ਟ੍ਰਿਪ ਬਣਾ ਰਹੇ ਹਾਂ ਯੂਰਪ ਦਾ। ਮੈਂ ਪਹਿਲਾਂ ਬੈਲਜੀਅਮ ਜਾ ਚੁੱਕਿਆ ਅਤੇ 2-3 ਹਫ਼ਤੇ ਪਹਿਲਾਂ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਐਕਸਪੀਰੀਅੰਸ ਹੈਗਾ ਰਾਈਟ ਸਾਈਡ ਚਲਾਉਣ ਦਾ, ਬਟ ਤੁਹਾਡਾ ਤਾਂ ਬਿਲਕੁਲ ਵੀ ਨਹੀਂ ਹੈਗਾ। ਹੈ ਪਹਿਲਾਂ ਸੀਗਾ ਬੁਲਗੇਰੀਆ, ਉੱਥੇ ਲੈਫਟ ਹੈਂਡ ਹੀ ਚਲਾਈ ਸੀਗੀ, ਬਟ ਇਹ ਰਾਈਟ ਹੈਂਡ ਗੱਡੀ ਨੂੰ ਲੈਫਟ ਹੈਂਡ ਵਿੱਚ ਚਲਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ। ਹਾਂ, ਪਹਿਲੀ ਵਾਰ ਥੋੜ੍ਹਾ ਲੱਗੂਗਾ, ਬਟ ਪਰ ਇੱਕ ਚੱਕਰ ਹੈ ਵੀ ਤੁਹਾਨੂੰ ਸ਼ਾਇਦ ਮੈਂ ਪਹਿਲਾਂ ਦੱਸ ਵੀ ਚੁੱਕਿਆ ਵੀ ਆਪਾਂ ਪੈਰਿਸ ਜਾ ਰਹੇ ਹਾਂ, ਪੈਰਿਸ ਹੈਗਾ ਪ੍ਰੋਪਰ ਸਿਟੀ ਅਤੇ ਉਹਦੀ ਜੀ ਟ੍ਰੈਫਿਕ ਬਹੁਤ ਜ਼ਿਆਦਾ ਮਿਲਣ ਵਾਲੀ ਹੈ, ਸੋ ਹੁਣ ਪਤਾ ਨਹੀਂ ਹੈ, ਦੇਖੋ ਐਕਸਪੀਰੀਅੰਸ ਕਿਵੇਂ ਦਾ ਰਹਿੰਦਾ ਹੈ। ਅਸੀਂ ਐਕਚੁਅਲੀ 9:20 ਦੀ ਕਰਵਾਈ ਸੀਗੀ ਇਹ ਸੋਚ ਕੇ ਕਿ ਬੱਚਿਆਂ ਦੇ ਨਾਲ ਥੋੜ੍ਹਾ ਮੁਸ਼ਕਿਲ ਹੋ ਜਾਣਾ। ਹਾਂ, ਫਟਾਫਟ ਜਲਦੀ ਪਹੁੰਚ ਗਏ, ਆਪਾਂ ਜਲਦੀ ਪਹੁੰਚ ਗਏ ਜਲਦੀ, ਪਰ ਚਲੋ ਕੋਈ ਗੱਲ ਨਹੀਂ, ਹੁਣ ਠੰਡ ਤੇ ਆਪਾਂ ਦੇਸੀ ਚਾਹ ਪੀ ਰਹੇ ਹਾਂ, ਠੰਡ ਬਹੁਤ ਹੈ, ਇਹ ਵੀ ਆਪਣਾ ਨਜ਼ਾਰਾ, ਇਹ ਵੀ ਆਪਣਾ ਨਜ਼ਾਰਾ, ਗੋਰੇ ਦੇਖ ਰਹੇ ਹਾਂ ਸਾਰੇ ਵੀ ਕੀ ਹੈ, ਦਿਮਾਗ ਖਰਾਬ ਕਰਨ ਲੱਗੇ, ਘਰੋਂ ਚੰਗੀ ਪੱਤੀ ਪਾ ਕੇ ਆਏ ਹੋਏ ਨੇ। ਨਹੀਂ ਨਹੀਂ, ਕੋਈ ਕੁੱਤਾ ਲੈ ਕੇ ਜਾ ਰਿਹਾ, ਕੋਈ ਕੁਝ ਜਾ ਰਿਹਾ। ਚਲੋ ਗੱਲ ਇੱਦਾਂ ਹੈ ਕਿ ਇਸ ਤੋਂ ਬਾਅਦ ਆਪਾਂ ਨੇ ਜਾਣਾ, ਅਸੀਂ ਥੋੜ੍ਹਾ ਜਿਹਾ ਇੱਥੇ ਹੁਣ ਰੈਸਟ 'ਚ ਕਰ ਲਈਏ, ਅਸੀਂ ਜਾਣਾ ਹੈ ਹੁਣ ਟ੍ਰੇਨ ਸਟੇਸ਼ਨ 'ਤੇ, ਸਾਡੀ ਟਾਈਮਿੰਗ ਹੈਗੀ ਹੈ ਉਸ ਤੋਂ 1 ਘੰਟਾ, ਪਤਾ ਨਹੀਂ 1.5 ਘੰਟਾ ਪਹਿਲਾਂ ਜਾਣਾ ਹੋਊਗਾ। ਇੱਥੇ ਬੇਸਿਕਲੀ ਜਿੱਦਾਂ 2 ਤਰੀਕੇ ਨਾਲ ਤੁਸੀਂ ਫਰਾਂਸ ਜਾ ਸਕਦੇ ਹੋ, ਇੱਕ ਬਾਏ ਫੈਰੀ ਜਾ ਸਕਦੇ ਹੋ ਅਤੇ ਇੱਕ ਬਾਏ ਟ੍ਰੇਨ। ਟ੍ਰੇਨ ਜਾ ਸਕਦੇ, ਅਸੀਂ ਇਹ ਤਾਂ ਪਹਿਲਾਂ ਫੈਰੀ ਵਿੱਚ ਜਾ ਆਏ ਅਤੇ ਅਸੀਂ ਹੁਣ ਐਕਸਪੀਰੀਅੰਸ ਕਰ ਰਹੇ ਹਾਂ ਕਿ ਗੱਡੀਆਂ ਨੂੰ ਟ੍ਰੇਨ ਦੇ ਉੱਪਰ ਚੜਾ ਦੇਣਾ ਅਤੇ ਟ੍ਰੇਨ ਸਾਨੂੰ ਇੰਗਲਿਸ਼ ਚੈਨਲ ਦੇ ਵਿੱਚ ਦੀ ਲੈ ਜਾਣੀ, ਸਮੁੰਦਰ ਦੇ ਵਿੱਚੋਂ ਨੀਚੇ ਹੋ ਜਾਏਗੀ, ਗੱਡੀਆਂ ਅੰਦਰ ਖੜੀਆਂ ਰਹਿਣੀਆਂ ਅਤੇ ਟ੍ਰੇਨ 30 ਮਿੰਟਸ ਦੇ ਵਿੱਚ ਸਾਨੂੰ ਫਰਾਂਸ, ਇੱਥੋਂ ਇੰਗਲੈਂਡ ਤੋਂ ਫਰਾਂਸ ਪਹੁੰਚਾ ਦੇਊਗੀ। ਇੱਕ ਹੋਰ ਗੱਲ ਹੈ, ਇਹਦੇ 'ਚ ਟ੍ਰੇਨ ਐਡੀ ਵੱਡੀ ਹੈ, ਮੈਂ ਤੁਹਾਨੂੰ ਦਿਖਾਊਂਗਾ ਕਿ ਇਹਦੇ 'ਚ ਟਰੱਕ 'ਚ ਬੱਸਾਂ ਉਹ ਵੀ ਜਾਂਦੀਆਂ, ਉਹ ਵੀ ਕਿਉਂਕਿ ਟਰੱਕ ਬੱਸਾਂ ਸਾਰੀਆਂ ਜਿਹੜੀਆਂ ਯੂਰਪ ਤੋਂ UK ਆ ਰਹੀਆਂ, UK ਤੋਂ ਯੂਰਪ ਜਾ ਰਹੀਆਂ, ਉਹ ਵੀ ਆਉਣਗੀਆਂ। ਸੋ ਤੁਸੀਂ ਦੇਖਦੇ ਰਹੋ ਵੀਡੀਓ, ਅੱਗੇ ਆਪਾਂ ਵੀਡੀਓ ਜਿਹੜੀ ਬਣਾਉਣੀ ਹੈ ਉਹ ਆਪਾਂ ਨੇ ਟ੍ਰੇਨ ਦੀ ਜਰਨੀ ਦੀ ਬਣਾਉਣੀ ਹੈ, ਜੋ ਟ੍ਰੇਨ 'ਚ ਆਪਾਂ ਐਂਟਰ ਕਰਾਂਗੇ। ਅਸੀਂ ਇੰਨੇ ਚਾਹ ਪਾਣੀ ਪੀ ਲਈਏ, ਸਾਡਾ ਚੈੱਕ ਇਨ ਹੋ ਗਿਆ ਹੈ, ਸਾਰੇ ਪਾਸਪੋਰਟ ਵੀਜ਼ਾ ਸਾਰਾ ਕੁਝ ਚੈੱਕ ਹੋ ਗਿਆ, ਅਤੇ ਕਿਉਂਕਿ ਜਿਹੜੀਆਂ ਗੱਡੀਆਂ ਦੀ ਹਾਈਟ 1.85 ਮੀਟਰ ਤੋਂ ਉੱਚੀ ਹੁੰਦੀ ਹੈ ਜਾਂ 19 ਹੁੰਦੀ ਹੈ, ਤਾਂ ਉਹਨਾਂ ਲਈ ਅਲੱਗ ਲੇਨ ਹੈ, ਕਿਉਂਕਿ ਉਹਨਾਂ ਲਈ ਡਬਲ ਡੈਕਰ ਜਿਹੜੀਆਂ ਟ੍ਰੇਨਸ ਹੁੰਦੀਆਂ ਉਹ ਸਪੈਸ਼ਲ ਟ੍ਰੇਨਸ ਲਈ ਥੋੜ੍ਹੀ ਜਗ੍ਹਾ ਜ਼ਿਆਦਾ ਚਾਹੀਦੀ ਹੈ, ਕਿਉਂਕਿ ਜਿਹੜੀ ਆਪਣੀ ਗੱਡੀ ਹੈ ਇਹ ਥੋੜ੍ਹੀ ਬੜੀ ਹੈ, ਮਤਲਬ SUV ਹੈ, ਤਾਂ ਕਰਕੇ ਇਹਨਾਂ ਨੇ ਸਾਨੂੰ ਇੱਕ ਸਪੈਸ਼ਲ ਲੇਨ 'ਚ ਪਾਇਆ, ਜਿਹਦੇ ਵਿੱਚ ਸਾਰੀਆਂ ਜਿਹੜੀ SUVs ਹੈ, ਬੜੀਆਂ ਗੱਡੀਆਂ, ਟਰੱਕ, ਬਸ ਉਹ ਸਾਰੇ ਉਹ ਲੇਨ 'ਚ ਜਾਂਦੇ ਹਨ। ਸੋ ਆਪਾਂ ਹੁਣ ਸਟੋਪ 'ਤੇ ਖੜ੍ਹੇ ਹਾਂ ਇੱਥੇ ਇਸ ਟਾਈਮ, ਮੈਨੂੰ ਲੱਗਦਾ ਹੁਣ ਥੋੜ੍ਹਾ ਜਿਹਾ ਵੇਟ ਕਰਨੀ ਪਏਗੀ, ਬਟ ਉਸ ਤੋਂ ਬਾਅਦ ਆਪਾਂ ਟ੍ਰੇਨ ਦੀ ਜਰਨੀ ਫਿਰ ਆਪਾਂ ਸਟਾਰਟ ਕਰਾਂਗੇ, ਨਾਲੇ ਤੁਹਾਨੂੰ ਦਿਖਾਉਂਦੇ ਹਾਂ, ਆ ਜਾਓ ਜੀ ਫਿਰ। ਆ ਮੇਰੇ ਪਿੱਛੇ ਦਿਖ ਰਹੀਆਂ ਇਹ ਡਬਲ ਡੈਕਰ ਟ੍ਰੇਨਸ ਹੈ,
ਮੈਂ ਤੁਹਾਨੂੰ ਵੀਡੀਓ 'ਚ ਸੀਨ ਵੀ ਦਿਖਾਊਂਗਾ, ਤੁਸੀਂ ਦੇਖੋਗੇ ਵੀ ਕਿੱਡੀਆਂ ਕਿੱਡੀਆਂ ਟ੍ਰੇਨਾਂ ਬੱਸਾਂ ਤੱਕ ਟ੍ਰੇਨਾਂ 'ਚ ਚੜ੍ਹ ਰਹੀਆਂ। ਸੋ ਆਪਾਂ ਜਾ ਰਹੇ ਹਾਂ ਹੁਣ, ਇਹ ਟ੍ਰੇਨਾਂ ਪਿੱਛੇ ਖੜੀਆਂ, ਇਹ ਸਾਨੂੰ ਅੱਗੇ ਅੱਗੇ ਲੈ ਕੇ ਜਾਣਗੇ। ਇਹ ਤਾਂ ਕਹਿਣਗੇ ਵੀ ਇਸ ਇਸ ਤੁਸੀਂ ਜਿਹੜਾ ਕੈਰੇਜ ਹੈ ਉਹਦੇ ਵਿੱਚ ਤੁਸੀਂ ਆਪਣੀ ਗੱਡੀ ਚੜਾ ਲੈਣੀ ਹੈ। ਸੋ ਆਪਾਂ ਆਹ ਦੇਖੋ, ਆ ਪਿੱਛੇ ਟ੍ਰੇਨਾਂ ਦਿਖ ਰਹੀਆਂ, ਕਿੱਡੀਆਂ ਕਿੱਡੀਆਂ ਟ੍ਰੇਨਾਂ ਇਹ। ਇਹ ਸਾਰੀਆਂ ਅੰਡਰਗਰਾਊਂਡ ਅੰਡਰਗਰਾਊਂਡ ਜਾਣੀਆਂ ਸਮੁੰਦਰ ਦੇ ਵਿੱਚੋਂ। ਸੋ ਬੜਾ ਜ਼ਿਆਦਾ ਐਕਸਾਈਟਡ ਹੈ, ਨਾਲੇ ਆ ਨਾਲੇ ਤੁਹਾਨੂੰ ਹੋਰ ਦਿਖਾਉਂਦੇ। ਜੀ ਅਸੀਂ ਹੁਣ ਇਸ ਟਾਈਮ ਟ੍ਰੇਨ ਦੇ ਵਿੱਚ ਹੈ, ਤੁਹਾਨੂੰ ਥੋੜ੍ਹੀ ਜਿਹੀ ਆਡੀਓ ਕਲੀਅਰ ਜ਼ਿਆਦਾ ਨਹੀਂ ਹੋਏਗੀ ਕਿਉਂਕਿ ਟ੍ਰੇਨ ਦਾ ਸ਼ੋਰ ਪੈ ਰਿਹਾ। ਸੋ ਅਸੀਂ ਇਸ ਟਾਈਮ ਟ੍ਰੇਨ ਦੇ ਵਿੱਚ ਹੈ, ਬਿਲਕੁਲ ਲਾਸਟ ਕੈਰੇਜ ਦੇ ਵਿੱਚ ਹੈ, ਜਿੱਥੇ ਟੋਇਲਟਸ ਵੀ ਤੁਹਾਨੂੰ ਫੈਸਿਲਿਟੀਜ਼ ਹੈਗੀਆਂ, ਟੋਇਲਟ ਵੀ ਤੁਸੀਂ ਕਰ ਸਕਦੇ, ਬਾਥਰੂਮ ਵਗੈਰਾ ਜੋ ਵੀ ਹੈ ਸਭ ਫੈਸਿਲਿਟੀਜ਼ ਹੈਗੀਆਂ। ਠੀਕ ਹੈ, ਅਗਰ ਤੁਹਾਨੂੰ ਮੈਂ ਇਹ ਦਿਖਾਵਾਂ ਪਿੱਛੇ, ਠੀਕ ਹੈ, ਪਿੱਛੇ ਗੱਡੀਆਂ, ਇਹ ਲਾਸਟ ਕੈਰੇਜ ਹੈ, ਇਸ ਕਰਕੇ ਬਿਲਕੁਲ ਇੱਕ ਗੱਡੀ ਖੜ੍ਹੀ ਹੈ, ਪਰ ਮੈਂ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਹ ਥੋੜ੍ਹਾ ਜਿਹਾ ਤੁਹਾਨੂੰ ਮੈਂ ਦਿਖਾ ਦਿੰਦਾ ਉੱਪਰ, ਠੀਕ ਹੈ। ਇਹ ਟਰੱਕ ਬੱਸ ਸਭ ਕੁਛ ਕਾਫੀ ਹਾਈਟ ਹੈਗੀ, ਬਹੁਤ ਜ਼ਿਆਦਾ ਉੱਚੀ ਹਾਈਟ ਹੈ, ਆਪਣੀ ਜਿਹੜੀ ਆਮ ਘਰ ਹੁੰਦੇ ਆ ਘਰਾਂ ਦੀ ਛੱਤਾਂ ਤੋਂ ਵੀ ਉੱਪਰ ਬਹੁਤ ਜ਼ਿਆਦਾ। ਮਤਲਬ ਤੁਸੀਂ ਸੋਚ ਲਓ ਵੀ ਬੱਸ ਆਰਾਮ ਨਾਲ ਆਉਂਦੀ ਹੈ, ਡਬਲ ਡੈਕਰ ਬੱਸ ਜਿਹੜੀ ਉਹ ਆਰਾਮ ਨਾਲ ਆ ਰਹੀ ਹੈ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ, ਜੋ ਗੱਡੀ ਹੁੰਦੀ ਹੈ ਉਹਦੇ ਬਿਲਕੁਲ ਸਾਈਡ 'ਤੇ ਵੋਕੇਬਲ ਜਗ੍ਹਾ ਵੀ ਹੈਗੀ ਹੈ ਜਿੱਥੇ ਤੁਸੀਂ ਤੁਰ ਵੀ ਸਕਦੇ ਹੋ। ਆਪਾਂ ਨੇ ਗੱਡੀਆਂ ਲਾਈਆਂ ਹੋਈਆਂ ਦੋਨੇ, ਤੁਸੀਂ ਇੱਥੇ ਇੰਨੀ ਜਗ੍ਹਾ ਹੈਗੀ ਹੈ, ਤੁਸੀਂ ਇੱਥੇ ਖੜ੍ਹ ਵੀ ਸਕਦੇ ਹੋ ਆਰਾਮ ਨਾਲ, ਠੀਕ ਹੈ, ਵੋਕ ਵੀ ਕਰ ਸਕਦੇ ਹੋ, ਪਰ 35 ਮਿੰਟਸ ਲੱਗਦੇ ਹੈ, ਤਾਂ ਕਰਕੇ ਜ਼ਿਆਦਾ ਟਾਈਮ ਨਹੀਂ ਲੱਗਦਾ, ਪਤਾ ਵੀ ਨਹੀਂ ਲੱਗਦਾ ਕਦੋਂ ਫਰਾਂਸ ਆ ਗਿਆ। ਬਾਕੀ ਤੁਹਾਨੂੰ ਹੋਰ ਦਿਖਾਉਂਦੇ ਹਾਂ ਜਦੋਂ ਆਪਾਂ ਫਰਾਂਸ ਤੋਂ ਬਾਹਰ ਨਿਕਲਾਂਗੇ ਟ੍ਰੇਨ ਤੋਂ, ਉਦੋਂ ਦਾ ਰਸਤਾ ਦਿਖਾਉਂਦੇ ਹਾਂ। ਫਰਾਂਸ ਦੀ ਰੋਡ 'ਤੇ ਮੇਰੇ ਪਿੱਛੇ ਬਿਊਟੀਫੁਲ ਫਰਾਂਸ, ਠੀਕ ਹੈ। ਆਪਾਂ ਨੇ ਜਾਣਾ ਹੁਣ ਸਿੱਧਾ ਪੈਰਿਸ, ਪੈਰਿਸ ਜੋ ਆਪਣੀ ਟਾਈਮ ਆਫ ਅਰਾਈਵਲ ਹੈ ਜਿੱਥੇ ਆਪਾਂ ਨੇ ਪਹੁੰਚਣਾ ਹੈ, ਉਹ ਹੈਗਾ ਜੀ ਮਤਲਬ ਹੁਣ ਇਸ ਟਾਈਮ 2:15 ਘੰਟੇ 2:15 ਮਿੰਟਸ 'ਚ ਆਪਾਂ ਨੇ ਪਹੁੰਚ ਜਾਣਾ, ਅਤੇ ਬਾ ਉੱਥੇ ਪਹੁੰਚਦੇ ਹਾਂ, ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਹਾਂ। ਬਟ ਬੜਾ ਵਧੀਆ, ਅਸੀਂ ਐਕਚੁਅਲੀ ਜਦੋਂ ਬੈਲਜੀਅਮ ਗਏ ਸੀ ਉਦੋਂ ਫਰਾਂਸ ਦਾ ਡਿਫਰੈਂਟ ਜੋ ਏਰੀਆ ਸੀ, ਡਿਫਰੈਂਟ ਏਰੀਆ ਸੀ, ਫਲੈਟ ਸੀ, ਸਾਰਾ ਕੁਛ ਸਰਫੇਸ ਫਲੈਟ ਸੀ। ਇਹ ਜਿਹੜਾ ਏਰੀਆ ਫਰਾਂਸ ਦਾ ਇਹ ਬਿਲਕੁਲ ਜ਼ਬਰਦਸਤ, ਪ੍ਰੋਪਰ ਇੰਗਲੈਂਡ ਵਰਗਾ, ਜਿਵੇਂ ਪ੍ਰੋਪਰ ਜਿਹੜੀਆਂ ਰੋਡਸ ਹੈ ਉਹ ਐਵੇਂ ਜਾ ਰਹੀਆਂ। ਸੋ ਦੇਖਦੇ ਰਹੋ, ਤੁਹਾਨੂੰ ਮਿਲਦਾ ਮੈਂ ਫਰਾਂਸ। ਅਸੀਂ ਪਹੁੰਚ ਗਏ ਹਾਂ ਫਰਾਂਸ ਜਿੱਥੇ ਪਹੁੰਚਣਾ ਸੀ, ਠੀਕ ਹੈ। ਅਤੇ ਹੁਣ ਜਾ ਰਹੇ ਹਾਂ ਆਪਾਂ ਆਪਣੇ ਫਲੈਟ ਦੇ ਵਿੱਚ ਜਿੱਥੇ ਅਸੀਂ ਬੁੱਕ ਕਰਾਇਆ ਸੀ। ਅਤੇ ਜਰਨੀ ਵਧੀਆ ਰਹੀ ਹੈ, ਬਹੁਤ ਵਧੀਆ ਜਰਨੀ ਰਹੀ ਹੈ, ਆਪਣਾ ਟ੍ਰੇਨ ਜਰਨੀ ਬੜੀ ਵਧੀਆ ਰਹੀ ਹੈ, ਡਰਾਈਵਿੰਗ ਵਧੀਆ ਰਹੀ ਹੈ। ਸੋ ਆਲ ਇਨ ਵਨ ਸਾਰਾ ਕੁਝ ਫਸਟ ਕਲਾਸ ਰਿਹਾ। ਸੋ ਇਨ ਦੀ ਐਂਡ ਇਹੀ ਕਹਾਂਗੇ ਕਿ ਅੱਜ ਦੀ ਜੋ ਜਰਨੀ ਹੈ, ਅੱਜ ਤੁਹਾਨੂੰ ਦਿਖਾ ਦਾਂ ਜਿਹੜਾ ਜਿੱਥੇ ਅਸੀਂ ਰਹਿ ਰਹੇ ਹਾਂ ਉਹ ਪਿੱਛੇ ਹੈ।
ਉੱਪਰ ਵਾਲੀ ਬਾਲਕਨੀ ਜੀ ਹੈ ਉਹ ਸਾਰੀ ਬਾਲਕਨੀ ਆਪਣੀ ਹੈ। ਤੁਹਾਨੂੰ ਇਸ ਘਰ ਦਾ ਜੇ ਟਾਈਮ ਲੱਗਿਆ ਤਾਂ ਟੂਰ ਵੀ ਕਰਾਊਂਗਾ ਫਲੈਟ ਦਾ ਸਾਰਾ, ਵੀ ਕਿਵੇਂ ਦਾ ਹੈ ਫਰਾਂਸ ਦਾ ਜਿਹੜਾ ਇੱਥੇ ਦਾ ਫਲੈਟ ਹੈ ਕਿਵੇਂ ਦਾ। ਸੋ ਐਂਡ ਦੇ ਵਿੱਚ ਇਹੀ ਕਹੂੰਗਾ ਕਿ ਸਾਰਾ ਕੁਛ ਏ ਟੂ ਜੈਡ ਫਸਟ ਕਲਾਸ ਰਿਹਾ, ਫੈਮਿਲੀ ਨੇ ਸਾਰਾ ਇੰਜੋਏ ਕੀਤਾ ਹੁਣ ਤੱਕ, ਵੀਡੀਓ ਨੂੰ ਕਰਦਾ ਬੰਦ। ਅਤੇ ਇਹ ਜਰਨੀ ਸੀ ਸਿਰਫ ਆਪਣੀ ਟ੍ਰੇਨ ਜਰਨੀ, ਜੋ ਵੀ ਤੁਹਾਨੂੰ ਦਿਖਾਈ ਹੈ ਸਾਰਾ ਕੁਛ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਟ੍ਰੇਨ ਦੇ ਵਿੱਚ ਗੱਡੀ ਕਿਵੇਂ ਜਾਂਦੀ ਹੈ, ਬੱਸਾਂ ਕਿਵੇਂ ਜਾਂਦੀਆਂ, ਸਾਰਾ ਕੁਛ। ਠੀਕ ਹੈ, ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ ਅਤੇ ਫਤਿਹ।